ਡੱਬ ਵਰਗਾ ਕੋਈ ਸ਼ੈਂਪੂ ਨਹੀਂ ਮੋਦੀ ਵਰਗਾ ਜਾ ਰਿਹਾ ਲਵਜੀਤ ਸਿੰਘ ਆ ਸਾਡੇ ਵੀਰ ਤੇ ਜਿਨ੍ਹਾਂ ਨੇ ਪਾਣੀ ਦੀ ਵਿਛਾਰ ਉਹ ਵਾਟਰ ਕੈਨਨ ਦਾ ਮੂੰਹ ਮੋੜ ਦਿੱਤਾ ਸੀਗਾ ਤੇ ਸਲੂਟ ਹੈ ਬਾਈ ਨੂੰ देख सकते हैं तुसी मोदी का जवाई मस्त है फिर तो देख सकते हैं तुसी बड़े ही प्यार दे नाल शांतमय तरीके नाल अंदोलन चल रहा ते लंगर खाता लंगर चाह पकौड़े का दवाइया एम्बूलेंसा और मैं दिखा एक मिनट मैं कोशिश करता दिखाने की क्योंकि किसान अंदोलन आनू हर पास्यों बहुत ही ज़्यादा भरमा हुंगारा मिल रहा क्योंकि हरेक स्टेट तो किसान आ रहे हैं हरियाणा राजस्थान महाराष्ट्र ते अगे जा असी अगे जाके कोशिश करांगे भी जिहड़े किसान आए आ अपने पंजाब तो हरियाणे तो बाहरले किसान आ उन्हां नाल मुलाकात करके वो थानू दिखावा कि किसानों की गलबात भी वो कितों चल के किदा आए आ इस अंदोलन दे विच ना इस अंदोलन दे विच बहुत वड्डा योगदान पंजाबी कलाकारां दा भी है क्योंकि जदों कि असी अगे जां विसाखी नूं जां होला महल्ले ते जांदे हुंदे आ आनंदपुर साहब तां हरेक पासे धार्मिक गीत वजदे हुंदे आ पर अज जिन्ने तुसीं इत्थे ट्रैक्टर आ मतलब गड्डियां आ हर जगह अंदोलन के गीत जिहड़े पंजाबी सिंगर ने मतलब रातों रात बना के स्रोतों सामने पेश किए उन्होंने गीतों को बहुत ज़्यादा प्यार दे रही है पंजाब की नौजवानी है ना हर एक पासे उ अंदोलन लिए मतलब जोश भरने वाले गीत ही चलते पे सेध देने वाले गीत हाँ एक सेध यार एक ये चीज़ पावर बूस्ट वांगू कर दी काम है ना जिदा मतलब कि जिदा हाँ ये चीज़ जिदा कोई बंदा गाना लगा हों एक चीज़ जोश में ना बधाई है जिहड़े नौजवान म्यूजिक आ मतलब पंजाबी सिंगर का भी बहुत बड़ा योगदान है इस अंदोलन के भी आप मतलब कोशिश करा मोहरे जो आया हुआ कलाकार आप दिखावा उन्होंने अखो परोखे नहीं किया जा सकता क्योंकि आप बथेरे उन्होंने इल्जाम अगे लाते रहे इन्होंने पंजाब की नौजवानी बिगाड़ दी है ना नशे से लाती जा हथियारों के गाने गाँवे आ पर जिन्हें जिन्हें कलाकार भरावान ने गीत मतलब अंदोलन लिए गीत गाए आ है ना तो उन्होंने भी थैंक यू आ दिलो सलूट आ सारियां नूं ते भाई दलजीत ने भी अज तीन मतलब दलजीत दे भी किन्ने लोग मतलब सानू मैनू भी लगता कि मैं भी शायद कदे दलजीत दे गाने नहीं सुने पर जो दलजीत काम करके गया है ना तो उन्होंने भी बाई नू दिलो सल्यूट है यार तो किसी पास नाम नहीं कुछ नहीं है मीडिया च नहीं है नहीं मीडिया च तो चलो थोड़ा बहुत तो आया माड़ा मोटा जिन्ना दान किया बिल्कुल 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 बहुत बड़ी चीज यार क्योंकि ये हर एक मतलब जेदा भी रोल सीगा वकीलों का हर एक तरह का कलाकार होए मतलब हरेक प्रोफेशन के बंदे ने इस अंदोलन का साथ दिता हूँ जे आप उदा भी डेराबाद की भी गल कर लीए कि डेराबाद ने पंजाब नूं खा लिया तो मैं लगता कई जगह मैं लंगर भी चलते देखे जो डेर वालों लंगर लाए हुए हैं है ना मतलब हर एक पास्यों ही मतलब सारे ने कट्ठे होने का सबूत दिता मतलब इदा नहीं है आप ये नहीं कह सकते ये जी कले मतलब किसान आ जां मतलब है ना भाई फलाना नहीं आया भी फलानी जथेबंदी नहीं आई जां फलाने डेरे वाले ने नहीं साथ दिता जां कुछ नहीं आ हर एक का इत्थे ना मतलब पहली बारी देखा जिंदगी दे विच देखण नूं मिल रहा कि अंदोलन जिहड़ा आ ना अंदोलन दे विच बीबियां बच्चे है ना ते भैणां मतलब बहुत ज़्यादा संख्या दे विच मतलब कुड़ियां भी शामिल आ नहीं तो इदा कदे बहुत घट देखने को मिलता वे किसी अंदोलन के लोग अपने बच्चे लैके आते हो बीबिया लैके आते हो फिर नौजवान कुड़ियाँ शिरकत कर दया हो मतलब हर एक पास्यों ही धन धन कराई पई आ बाकी
ਦਿਖਾਉਂਦੇ ਤੁਹਾਨੂੰ ਹੋਰ ਅੱਗੇ ਜਾ ਕੇ ਮੋਦੀ ਨੂੰ ਅਸੀਂ ਹੁਣ ਕੀ ਕਹਿ ਸਕਦੇ ਹਾਂ ਮੋਦੀ ਨੂੰ ਵਧਾਈਆਂ ਆ ਮੋਦੀ ਨੂੰ ਵਧਾਈਆਂ ਹੋ ਗਏ ਉਹਦੇ ਉਹ ਦੂਜੇ ਉਹਦੇ ਕਰਕੇ ਇੰਨਾ ਏਕਤਾ ਜਿੱਦਾਂ ਕਹਿੰਦੇ ਨੇ ਬਣ ਗਈ ਸਹੀ ਗੱਲ ਆ ਹਰ ਇੱਕ ਪੰਜਾਬ ਮਤਲਬ ਪੰਜਾਬ ਇਕੱਠਾ ਹੋਇਆ ਹਨਾ ਕਿਉਂਕਿ ਇੱਥੇ ਇਦਾਂ ਦੇ ਬਹੁਤ ਕਿੱਸੇ ਵੀ ਆ ਕਿਉਂਕਿ ਲੋਕੀ ਵੱਟ ਪਿੱਛੇ ਲੜ ਪੈਂਦੇ ਭਰਾ ਨਾਲ ਲੜ ਪੈਂਦੇ ਹਨਾ ਤੇ ਇਹ ਤੁਸੀਂ ਹਿਸਾਬ ਲਾ ਲਓ ਵੀ ਅੱਜ ਸਾਰੇ ਇਕੱਠੇ ਆ ਕਿਉਂਕਿ ਇੱਕ ਇੱਕ ਪਿੰਡ ਦੇ ਵਿੱਚੋਂ ਦੋ ਦੋ ਤਿੰਨ ਤਿੰਨ ਟਰਾਲੀਆਂ ਆਈਆਂ ਤੇ ਤੁਸੀਂ ਦੇਖਦੇ ਆ ਜੀ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਤੇ ਅੱਜ ਦੀ ਵੀਡੀਓ ਦੇਖਦੇ ਆ ਕਿੱਦਾਂ ਦੀ ਬਣਦੀ ਆ ਕਿਉਂਕਿ ਬਹੁਤ ਜ਼ਿਆਦਾ ਹੀ ਮਤਲਬ ਸੰਗਤ ਇੱਥੇ ਬਹੁਤ ਜ਼ਿਆਦਾ ਆ ਹੜ੍ਹ ਆਇਆ ਹੋਇਆ ਨੌਜਵਾਨੀ ਦਾ ਹੜ੍ਹ ਆਇਆ ਹੋਇਆ ਜਿਹੜੀ ਨੌਜਵਾਨੀ ਨੂੰ ਨਾ ਮਤਲਬ ਪੰਜਾਬ ਮੀਡੀਆ ਸਾਡਾ ਦਿੱਲੀ ਵਾਲਾ ਮੀਡੀਆ ਗੋਦੀ ਵਾਲਾ ਮੀਡੀਆ ਨਾ ਇਹ ਕਹਿ ਕੇ ਬਦਨਾਮ ਕਰਦਾ ਸੀ 2 ਸਾਲ ਪਹਿਲਾਂ ਕਿ ਇੰਨੇ ਪਰਸੈਂਟੇਜ ਹੋ ਗਏ ਜੀ ਨਸ਼ੇ ਦੇ ਨਸ਼ੇੜੀ ਆ ਤੇ ਅੱਜ ਉਹ ਨੌਜਵਾਨਾਂ ਦਾ ਇੱਥੇ ਠਾਠਾ ਮਾਰਦਾ ਕੱਟ ਦੇਖ ਕੇ ਨਾ ਤੇ ਤੁਸੀਂ ਮਤਲਬ ਅੰਦਰੋਂ ਰੂਹ ਖੁਸ਼ ਹੁੰਦੀ ਆ ਤੇ ਇੱਕ ਚੀਜ਼ ਹੋਰ ਨਹੀਂ ਇੱਥੇ ਦੇਖਣ ਨੂੰ ਹਲੇ ਤੱਕ ਮਿਲੀ ਤੇ ਸ਼ਾਇਦ ਮੈਨੂੰ ਲੱਗਦਾ ਮਿਲੂਗੀ ਨਹੀਂ ਇੱਥੇ ਕੋਈ ਲੀਡਰ ਨਹੀਂ ਹਲੇ ਤੱਕ ਦੇਖਣ ਨੂੰ ਮਿਲਿਆ ਕਿਉਂਕਿ ਜਿਹੜੀਆਂ ਸਟੇਜਾਂ ਆ ਸਟੇਜਾਂ ਦੇ ਉੱਪਰ ਸ਼ਰੇਆਮ ਬਾਈਕਾਟ ਆ ਲੀਡਰਾਂ ਦਾ ਕੋਈ ਲੀਡਰ ਨਹੀਂ ਇੱਥੇ ਦੇਖਣ ਨੂੰ ਮਿਲ ਰਿਹਾ ਜਿਹੜੇ ਲੀਡਰ ਆ ਉਹ ਵੀ ਹੁਣ ਘਰ ਬੈਠੇ ਸੋਚਦੇ ਹੋਣੇ ਵੀ ਅਸੀਂ ਲੀਡਰ ਅਸੀਂ ਆ ਸਾਨੂੰ ਤਾਂ ਕੋਈ ਪੁੱਛਦਾ ਹੀ ਠੀਕ ਆ ਜੀ ਫਿਰ ਅੱਗੇ ਮਿਲਦੇ ਆ ਤੇ ਦਿਖਾਉਂਦੇ ਆ ਤੁਹਾਨੂੰ ਅੱਗੇ ਦਾ ਵਿਊ ਤੇ ਹੈਲੋ ਹਾਂਜੀ ਮੇਰੇ ਘਰ ਦਾ ਬਣਾਉਣਾ
ਆਹ ਬਾਰਡਰ ਸੀਲ ਕੀਤਾ ਹੀ ਆ ਦੇਖੋ ਆਹ ਗੱਡੀਆਂ ਆਈਆਂ ਗੱਡੀਆਂ ਜਿੱਤੀਆਂ ਇਹਨਾਂ ਨੇ सारे मुंडे सही ने, कोई शरारती आंसर नहीं है अपने, सारे पंजाब के मुंडे ने, साडे भाई ने, सारे वैसे ही देखने आ जाते हैं उरे, कोई ऐसी गल नहीं। भाई यार उधर से कहा कि उधर ना करो, हम दूर आ गए, पता क्या है, हम यहाँ आ गए, अब आप लोग यहाँ आ गए, खबरी गलत है तो किसान बोलोगे आपको, पक्ष रख रहे हैं आपको, हमसे दिक्कत है, विरोध है, आप विरोध करिए, लेकिन झगड़ा करके इस तरह से कुछ नहीं होगा। मैं प्रधान हूँ, अगर आपका ही आंदोलन खराब होगा कोई नहीं करेगा, टारगेट करेंगे, पंजाब से है छोटे छोटे जो है अपने यूट्यूब चैनल, वो छोटे छोटे ही हैगे, छोटे छोटे नहीं हैगे, छोटे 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 नहीं हैगे, छोटे नहीं हैगे, तुसी न्यूज़ कौन है, जगदी जमीर वाले यार, जगदी जमीर वाले, तुसी न्यूज़ कौन है, जगदी जमीर वाले यार, जेडी थाली जगदी जमीर वाले यार, हक दी गल है, तुसी न्यूज़ कौन है, मेरी बात तो फंडिंग कितों हुंदी है, ये बाबे नानक दा लंगर है 550 साल तो ज्यादा, काम करिए हमारा, तुसी कदे कदे तुसी खाते आए, कदे तुसी कहने आ, आप किस तरह से व्यवहार कर रहे हैं, मेरी गल सुन, खबर नहीं देनी भरा, तुम जाओ यार, अपना काम करो, किसानों को आईफोन नहीं हो सकता यार, जिन्ने जिन्ने के अपना काम करो, जिन्ने के घर आज तुम रहने हैं ना, वो तो बाद कमरा हटे तूड़ी तूड़ी रखने पाया हूं दादी, आप इस तरह से बात कर रहे हैं, कल कोई खबर उल्टा नहीं होनी चाहिए किसान ने, किसान ने तुम कहे कहने तुम कहे कहने पे साडे को किसान को आईफोन के तो आगे कहे कहने है कि वो गड्डियां को आ गई है, दो दो करोड़ ना छोटे की किसान, ये हम का पैक किया नहीं, एक बड़े एक मिनट में आ रहा है, चल चल बंद कर, हां मीडिया को गल कर ले, किसको किसको हमें छोटा देना क्या बोल रहे थे, मेरे सामने बोला, मेरे सामने बोला, सबके सामने बोला, हमें छोटा देना क्या बोल रहे हैं, सब लोग सुनते हैं, ये पंजाब टुडे जिंदाबाद, जी न्यूज़ जिंदाबाद, पंजाब टुडे जिंदाबाद, जी न्यूज़ जिंदाबाद, गोदी मीडिया जिंदाबाद, गोदी मीडिया जिंदाबाद, छोटे तो तुम हो, छोटे भाई का गोदी है, पता है पंजाब दे मीडिया मेरी उम्र ते मर्जी कर लो, हाँ जी भाई यार नौजवान मिले जी, पहला तो इन्हों दस्तार सारे ने देखने वाली हरा रंग क्रांति का कहते, तो भाई कितों आए हैं, आप भाई फगवाड़े तो बल्ले तेरे लागे ही साढ़े तो कि एरिया अपना आप बंगिया तो चलो ठीक फिर लागे ही मुंडे ही बैठे अपने कड़े पिंड अभी भाई बंगिया तो भाई जी होर की अज कि महसूस कि हो रहा अच्छ पहले दिन आए हैं कि दिन हो गए चार दिन हो गए चार दिन घर दें तो मगर फोन नहीं चक्कर ही नहीं भाई जी आप तैयार है
ਅਸੀਂ ਤਾਂ ਜਾਣ ਨੂੰ ਤਿਆਰ ਹੀ ਨਹੀਂ ਹੈਗੇ ਜੀ ਠੀਕ ਹੈ ਨਜ਼ਾਰੇ ਫੋਲੋ ਕਰਦੇ ਫੋਨ ਨਹੀਂ ਆਉਂਦੇ ਫੋਨ ਫਾਨ ਜੀ ਉਹ ਕਹਿੰਦੇ ਵੀ ਜਾਓ ਕੋਈ ਚੱਕਰ ਹੀ ਨਹੀਂ ਇਦਾਂ ਦਾ ਠੀਕ ਹੈ ਤੇ ਜਿਹੜੀ ਮੇਨ ਗੱਲ ਤੁਸੀਂ ਹੁਣ ਇੱਕ ਕਹਿੰਦੇ ਕਿ ਬਾਕੀ ਡਾਵਰ ਦਾ ਸ਼ੈਂਪੂ ਨਹੀਂ ਮੋਦੀ ਵਰਗਾ ਕੋਈ ਸ਼ੈਂਪੂ ਨਹੀਂ ਮੋਦੀ ਵਰਗਾ ਟੈਂਪੂ ਨਹੀਂ ਕੋਈ ਥੈਂਕ ਯੂ ਮੋਦੀ ਚੋਰ ਹੈ ਇਸ ਟਾਈਮ ਅਸੀਂ ਖੜੇ ਹਾਂ ਜੀ ਸੰਘੂ ਬਾਰਡਰ ਤੇ ਤੁਸੀਂ ਦੇਖ ਸਕਦੇ ਹਾਂ ਇਸ ਟਾਈਮ ਇਹ ਸਿੱਧਾ ਰਾਹ ਚੰਡੀਗੜ੍ਹ ਤੇ ਕਰਨਾਲ ਨੂੰ ਜਾ ਰਿਹਾ ਇੱਕ ਪਾਸੇ ਪੂਰੀ ਫੌਜ ਲੱਗੀ ਆ ਤੇ ਕਹਿੰਦਾ ਪੂਰੀ ਮਿਲਟਰੀ ਲੱਗੀ ਆ ਤੇ ਦੂਜੇ ਪਾਸੇ ਪੰਜਾਬ ਦੇ ਨੌਜਵਾਨ ਟਰਾਲੀਆਂ ਭਰ ਭਰ ਕੇ ਸੰਘਰਸ਼ ਕਰਨ ਲਈ ਇੱਥੇ ਪਹੁੰਚੇ ਹੋਏ ਆ ਅਤੇ ਇਸ ਦੂਸਰੀ ਸਾਈਡ ਵੀ ਮੈਂ ਤੁਹਾਨੂੰ ਦਿਖਾਉਣਾ ਇਹ ਸਾਈਡ ਇਹ ਦਿੱਲੀ ਆ ਅਤੇ ਸਾਹਮਣੇ ਜਿੱਥੇ ਨੌਜਵਾਨ ਬੈਠੇ ਆ ਅਤੇ ਉੱਥੇ ਤਾਰਾਂ ਲੱਗੀਆਂ ਹੋਈਆਂ ਜਾਲ ਕੰਡੇ ਵਾਲੀਆਂ ਤਾਰਾਂ ਲੱਗੀਆਂ ਹੋਈਆਂ ਗੁਰਤੇਗ ਬਹਾਦਰ ਮੈਮੋਰੀਅਲ ਅਤੇ ਭਾਰੀ ਪੁਲਿਸ ਤੈਨਾਤ ਆ ਇੱਥੇ ਅਤੇ ਹੁਣੇ ਯੂਟਿਊਬ ਜੀ ਨਿਊਜ਼ ਵਾਲਿਆਂ ਦਾ ਰੱਜ ਕੇ ਵਿਰੋਧ ਕੀਤਾ ਨੌਜਵਾਨਾਂ ਨੇ ਨੌਜਵਾਨ ਪੰਜਾਬ ਦੇ ਨੌਜਵਾਨ ਇਹ ਬਾਰਡਰ ਖਦੇੜਨ ਦੀ ਤਿਆਰੀ ਦੇ ਵਿੱਚ ਆ ਅਤੇ ਦੂਸਰੀ ਸਾਈਡ ਮਿਲਟਰੀ ਲੱਗੀ ਹੋਈ ਆ ਲਗਾਤਾਰ ਕਿਸਾਨੀ ਸੰਘਰਸ਼ ਦੀਆਂ ਤਸਵੀਰਾਂ ਚੱਲ ਰਹੀਆਂ ਨੇ ਇੱਕ ਪਾਸੇ ਦਿੱਲੀ ਦੀ ਪੁਲਿਸ ਖੜ੍ਹੀ ਆ ਅਤੇ ਦੂਜੇ ਪਾਸੇ ਨੌਜਵਾਨ ਖੜ੍ਹੇ ਨੇ ਨੌਜਵਾਨਾਂ ਦਾ ਕਹਿਣਾ ਗਾ ਕਿ ਸਾਨੂੰ ਘੁੰਮਣ ਫਿਰਨ ਤੋਂ ਰੋਕਿਆ ਜਾ ਰਿਹਾ ਅਸੀਂ ਕੋਈ ਹੁੱਲੜਬਾਜ਼ ਨਹੀਂ ਹੈਗੇ ਅਸੀਂ ਆਪਣੇ ਹੱਕਾਂ ਲਈ ਇੱਥੇ ਆਏ ਹਾਂ ਅਤੇ ਦੂਸਰੇ ਪਾਸੇ ਜਿਹੜੀ ਦਿੱਲੀ ਦੀ ਪੁਲਿਸ ਆ ਉਹ ਖੜ੍ਹੀ ਆ ਅੱਜ ਇੱਥੇ ਗੱਲ ਹੋਈ ਆ ਜੀ ਨਿਊਜ਼ ਵਾਲੇ ਆਏ ਸੀ ਨੈਸ਼ਨਲ ਮੀਡੀਆ ਆਇਆ ਸੀ ਗੱਲਬਾਤ ਕਰਨ ਇੱਥੇ ਕਿਸਾਨਾਂ ਨਾਲ ਪਰ ਕਿਸਾਨਾਂ ਵੱਲੋਂ ਉਸ ਦਾ ਵਿਰੋਧ ਕੀਤਾ ਗਿਆ ਲਗਾਤਾਰ ਵਿਰੋਧ ਜਾਰੀ ਆ ਨੈਸ਼ਨਲ ਮੀਡੀਆ ਦਾ ਜੁੜੇ ਰਹੋ ਤੁਸੀਂ ਸਾਡੇ ਚੈਨਲ ਦੇ ਨਾਲ ਗੜਾਈ ਦੇਖ ਦਿੱਲੀ ਪਈ ਲਕਾਈ ਦੇਖ ਬਾਰਡਰ ਤੇ ਖੜੇ ਜਵਾਈ ਦੇਖ ਸਿੰਘਾਂ ਨੇ ਲਈ ਅੰਗੜਾਈ ਦੇਖ ਦਿੱਲੀ ਪਈ ਲਕਾਈ ਦੇਖ ਕੰਬ ਦੇ ਸੁਣਿਆ ਹਕਮ ਸਾਰੇ ਬਾਰਡਰ ਤੇ ਖੜੇ ਜਵਾਈ ਦੇਖ ਨਾ ਖਰਚਾ ਕਰਨ ਦੇ ਹੱਕ ਸੀ ਨਾ ਖਰਚਾ ਕਰਾਉਣ ਦੇ ਹੱਕ ਸੀ ਤੂੰ ਹੀ ਵਾਅਦਾ ਵਧਾ ਲਿਆ ਦਿੱਲੀਏ ਅਸੀਂ ਤਾਂ ਚੁੰਨੀ ਚੜਾਉਣ ਦੇ ਹੱਕ ਸੀ ਬਾਈ ਲੱਗਦਾ ਬਰਾਤ ਲੈ ਕੇ ਆਏ ਆ ਤੁਸੀਂ ਬਾਈ ਲਾੜਾ ਕਿੱਥੇ ਆ ਤੁਹਾਡਾ ਲਾੜਾ ਸਾਡਾ ਯਾਰ ਥੱਕ ਗਿਆ ਦੋ ਦਿਨ ਹੋ ਗਏ ਆ ਕੁੜੀ ਮੰਗਦਾ ਸੀ ਮੋਦੀ ਜੀ ਠੀਕ ਹੈ ਕਹਿੰਦਾ ਇਹ ਥੋੜਾ ਜਿਹਾ ਟਾਈਮ ਲੱਗਦਾ ਤਿਆਰ ਹੁੰਦੀ ਆ ਤਿਆਰ ਹੋਈ ਜਾਂਦੀ ਨਾ ਜੀ ਤੇ ਫਿਰ ਹੁਣ ਉਹੀਗਾ ਤੂੰ ਸੌ ਰੈਸਟ ਮੋਦੀ ਦਾ ਉਹ ਆਪਣੇ ਦੂਜੇ ਜਵਾਈ ਕੋਲ ਗਿਆ ਸੀਗਾ ਆਪਣੇ ਕੀ ਉਹਦਾ ਨਾਂ ਆ ਉਹਦੇ ਪੋਤਾ ਹੋਇਆ ਨਾ ਕੱਲ ਪਰਸੋਂ ਦੇ ਪੋਤਾ ਹੋਇਆ ਨਾ ਉਹਦੀ ਖਬਰ ਲੈਣ ਗਿਆ ਸੀਗਾ ਉਹ ਕੁੜੀ ਵੀ ਆਪਦੀ ਨਾਲ ਹੀ ਲੈ ਗਿਆ ਨਾ ਤਾਂ ਹੀ ਵਿਆਹ ਤਾਂ ਹੀ ਲੇਟ ਹੋ ਗਿਆ ਲੇਟ ਹੋ ਗਿਆ ਉਹ ਮਾਰੇ ਤਿਆਰੀਆਂ ਕੱਲ ਨੂੰ ਜੀ ਨਿਊਜ਼ ਮੇਰੀ ਬਾਤ ਸੁਣ ਲਓ ਸਾਰੇ ਸਾਡੇ ਸੁਣੋ ਮੇਰੀ
बैरिकेडिंग कर ले आपने जो कहा था ना पांच मिनट के लिए आप पीछे ਲੰਘਣ ਲੱਗੇ ਅੱਗੇ ਨੀ ਚੱਲੇ ਹਾਂਜੀ ਠੀਕ ਹੈ ਜੀ ਠੀਕ ਹੈ ਜੀ
ਆਉਂਦਾ ਜੀ ਫੋਨ ਆਉਂਦਾ ਜੀ ਕੀ ਲੱਗਦਾ ਕਿੰਨੇ ਦਿਨ ਹੋਰ ਸੰਘਰਸ਼ ਚੱਲੂਗਾ ਇਹ ਹੁਣ ਦੇਖੋ ਜੀ ਅਸੀਂ ਤਾਂ ਜਾਵਾਂਗੇ ਲੈ ਕੇ ਆਪਣੇ ਰੱਦ ਕਰਾ ਕੇ ਸਾਨੂੰ ਨਹੀਂ ਜਾਣਦਾ ਬੁੱਢੇ ਬੜੇ ਪੱਕੇ ਜਾਵਾਂਗੇ ਰੱਦ ਕਰਾ ਕੇ ਭਾਵੇਂ ਜਿੰਨਾ ਚਿਰ ਬੇਸ਼ੱਕ ਜਿੰਨਾ ਚਿਰ ਮਰਜ਼ੀ ਲੱਗ ਰਿਹਾ ਮਤਲਬ ਜਦ ਤੱਕ ਰੱਦ ਨਹੀਂ ਹੁੰਦੇ ਕਾਨੂੰਨ ਤੇ ਤੁਸੀਂ ਘਰ ਵਾਪਸ ਨਹੀਂ ਜਾਣਾ ਨਹੀਂ ਜਾਣਾ ਬੜਾ ਸਮਾਨ ਖਾਣ ਦੇ ਗਰਮ ਪਾਲਾ ਪੂਲਾ ਨਹੀਂ ਹੁੰਦਾ ਮਾਸਾ ਕਿਹੜਾ ਸਮਾਨ ਖਾਣੇ ਬਾਬਾ ਜੀ ਗਰਮ ਬਦਾਮ ਨਹੀਂ ਨਜ਼ਾਰੇ ਲੱਗੇ ਪੂਰੇ ਲੰਗਰਾਂ ਦੇ ਬਾਬੇ ਨਾਨਕ ਦੇ ਲੰਗਰ ਹੈ ਵਰਤਦੇ ਪੂਰੇ ਐਸੇ ਮਕਸਦ ਵਾਸਤੇ ਤੇ ਡੇ ਲੰਗਰ ਛਕਣ ਦੇ ਬਾਬਾ ਬਾਬੇ ਨਾਨਕ ਵਰਤਾ ਰਿਹਾ ਪੂਰੇ ਰੰਗ ਵੇ ਹੈ ਸਾਡੇ ਬਾਬਾ ਨਾਨਕ ਜੀ ਨੇ ਤੇਰਾ ਤੋਲੀਆਂ ਸੀ ਠੀਕ ਹੈ ਨਾ ਜੀ ਉਹਨਾਂ 20 ਰੁਪਏ ਦਾ ਲੰਗਰ ਨਹੀਂ ਅੱਜ ਤੱਕ ਮੁੱਕਾ ਜੇ ਤੱਕ ਅਕਾਲ ਪੁਰਖ ਦੀ ਪਰਮਾਤਮਾ ਦੇ ਭਲਾ ਨੇ ਕਿੰਨੇ ਤੁਹਾਡੇ ਵਰਗੇ ਸਿੰਘ ਨੇ ਲੰਗਰ ਦੀ ਸੇਵਾ ਕਰ ਰਹੇ ਨੇ ਠੀਕ ਹੈ ਬਾਬਾ ਜੀ ਮਿਹਰਬਾਨੀ ਜੀ ਬਹੁਤ ਉਦਾਂ ਇਹ ਵੀ ਰਿਕਾਰਡ ਬਣ ਗਿਆ ਇੰਨੀ ਬੇਇੱਜ਼ਤੀ ਕਿਸੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਰਾਈ ਯੂਟਿਊਬ ਤੇ ਚੱਲਣੀ ਕਿਹੜੇ ਇਹ ਸਾਡੇ ਵੀਰ ਆ ਸ਼ਾਇਦ ਸਾਰਿਆਂ ਨੂੰ ਯਾਦ ਆ ਨਵਦੀਪ ਸਿੰਘ ਆ ਸਾਡੇ ਵੀਰ ਅਤੇ ਜਿਨ੍ਹਾਂ ਨੇ ਪਾਣੀ ਦੀ ਪਿਛਾਰ ਉਹ ਵਾਟਰ ਕੈਨਨ ਦਾ ਮੂੰਹ ਮੋੜ ਦਿੱਤਾ ਸੀਗਾ ਅਤੇ ਸਲਿਊਟ ਹੈ ਬਾਈ ਨੂੰ ਠੀਕ ਹੈ ਬਾਈ ਓਕੇ ਓਕੇ ਬਾਈ ਅਤੇ ਉਹ ਫਿਰ ਬਾਈ ਹੁਣੀ ਜਾਣਾ ਸੀਗਾ ਕਿਉਂਕਿ ਇੱਥੇ ਜਾਮ ਬਹੁਤ ਲੱਗਾ ਦੇਖ ਸਕਦੇ ਹੋ ਤੁਸੀਂ ਅਤੇ ਮੈਨੂੰ ਰੋਡ ਦੇ ਉੱਪਰ ਮਿਲ ਗਏ ਸੀਗੇ ਬਾਈ ਜਾ ਰਿਹਾ ਕਿ ਇਹ ਬਸ ਬਹੁਤ ਸੋਹਣਾ ਕਿ ਸ਼ਰਮ ਕਰੋ ਕਿਸਾਨੀ ਅੰਦੋਲਨ ਵਿੱਚ ਰੋਜ਼ ਕਿਸਾਨ ਸ਼ਹੀਦ ਹੋ ਰਹੇ ਨੇ ਦੱਸੋ ਗਾਣੇ ਕਿਹੜੀ ਖੁਸ਼ੀ ਵਿੱਚ ਚਲੋ ਗਾਣਿਆਂ ਦੀ ਵੀ ਕਿਤੇ ਨਾ ਕਿਤੇ ਮੰਨ ਲੈਂਦੇ ਹਾਂ ਤਾਂ ਪਰ ਇੱਥੇ ਤਾਂ ਦੇਖਿਆ ਜਾ ਰਿਹਾ ਕਿ ਬਹੁਤ ਹੁੱਲੜਬਾਜ਼ ਕਈ ਭੰਗੜਾ ਵੀ ਪਾਉਂਦੇ ਆ ਉਹ ਚੀਜ਼ ਮਾੜੀ ਲੱਗਦੀ ਹੈ ਕਿਉਂਕਿ ਜੇ ਇਹ ਸੰਘਰਸ਼ ਨੂੰ ਜੇ ਅਸੀਂ ਦੋ ਤਰੀਕੇ ਨਾਲ ਦੇਖ ਸਕਦੇ ਹਾਂ ਇੱਕ ਤਾਂ ਜੇ ਤੁਸੀਂ ਇਹਨੂੰ ਦੇਖੋਗੇ ਕਿ ਇੱਥੇ ਤੁਹਾਨੂੰ ਇੱਦਾਂ ਲੱਗਣਾ ਕਿ ਜਿੱਦਾਂ ਮੇਲਾ ਲੱਗਾ ਹੋਇਆ ਜੇ ਤੁਸੀਂ ਇਹਨੂੰ ਡੀਪਲੀ ਦੇਖੋਗੇ ਤਾਂ ਜਦੋਂ ਇੱਥੇ ਸਾਡੇ ਬਜ਼ੁਰਗ ਜਿਨ੍ਹਾਂ ਕੋਲੋਂ ਤੁਰ ਵੀ ਨਹੀਂ ਹੁੰਦਾ ਜਿਨ੍ਹਾਂ ਤੋਂ ਚੰਗੀ ਤਰ੍ਹਾਂ ਖੜ ਵੀ ਨਹੀਂ ਹੁੰਦਾ ਜਾਂ ਚੌਂਕੜਾ ਵੀ ਨਹੀਂ ਮਾਰ ਹੁੰਦਾ ਜਦੋਂ ਤੁਸੀਂ ਉਹਨਾਂ ਨੂੰ ਦੇਖਦੇ ਆ ਨਾ ਤਾਂ ਇਹ ਸੰਘਰਸ਼ ਵੱਲ ਦੇਖ ਕੇ ਤਰਸ ਆਉਂਦਾ ਆਪਣੇ ਹਾਲਾਤਾਂ ਦੇ ਵਿੱਚ ਸਾਡੇ ਕਿਹੜੇ ਹਾਲਾਤ ਹੋ ਗਏ ਅਤੇ ਜਿਹੜੇ ਵੀਰ ਹਾਲੇ ਵੀ ਭੰਗੜੇ ਪਾਉਂਦੇ ਆ ਜਾਂ ਗਾਣੇ ਵਜਾਉਂਦੇ ਆ ਉਹ ਥੋੜ੍ਹਾ ਜਿਹਾ ਗਰੇਜ਼ ਕਰੋ ਅਤੇ thank you.
दोस्तों नवीं अपडेट्स देखने के लिए जुड़े रहो साडे चैनल पी वीरो सत वाले नाल साडे यूट्यूब चैनल अते फेसबुक पेज नूं लाइक शेयर अते सबसक्राइब जरूर करो क्योंकि असी थोड़े लिए लियांदे रहांगे नवीं तो नवीं वीडियोज़। धन्यवाद।